ਇੱਕ ਗੱਬਰੂ ਦਰ ਦੇ ਪਿੱਛੇ ਰਹਿੰਦਾ ਸੀ ਪਰਬਤ ਦੇ ਉੱਤੇ ਅਨਿਰ ਦਾ ਰੁਖ ਤੇ ਦੂਜਾ ਖੰਜਰ ਬਸ ਹੀ ਸੰਹੋ ਉਹਦਾ ਕੁੱਲ ਜਰ ਇੱਕ ਸੀ ਬੱਕਰੀ ਉਹਦੇ ਕੋਲ ਰੋਚਰਾਵੇ ਜਾ ਕੇ ਬਣ ਇੱਕ ਦਿਨ ਕਿਸੇ ਖਾਨ ਦੀ ਬੇਟੀ ਵਸ ਗਈ ਆਕੇ ਉਹਦੇ ਮਨ ਉਹ ਗੱਭਰੂ ਸੀ ਸ਼ੇਰ ਸਿਆਣਾ ਢੋਲੇ ਲੈ ਕੇ ਖਾਨ ਨੂੰ ਜਾ ਕੇ ਹਸਿਆ ਖਾਨ ਗੱਭਰੂ ਦੀ ਸੁਣ ਕੇ ਦਿੱਤਾ ਜਵਾਬ ਸਾਫ ਉਲਟਾ ਕੇ ਇੱਕ ਰੁੱਖ ਤੇ ਖੰਜਰ ਦਾ مالک ਜਾ ਮੂੰ ਤੋ ਰੱਖ ਆਪਣਾ ਜਾ ਕੇ ਕੱਢਿਆ ਕਰ ਧਾਰ ਬકરી ਦੀ ਰਾਮ ਨਾਲ ਆਪਣੇ ਘਰ ਜਾ ਕੇ ਤੇ ਦਿੱਤੀ ਉਸ ਖਾਨ ਨੇ ਉਹਨੂੰ ਕੋਲ ਜੀ ਦੇ ਸਨ ਟੇਰਾ ਮੋਰਾ ਚਰਦਿਆਂ ਰਹਿਣ ਚਰਾੰਦਾ ਅੰਦਰ ਪੇਟ ਬੱਕਰੀਆਂ ਇੱਜੜ ਟੇਰਾ ਘਾਵਾਂ ਵਿੱਚ ਡੁੱਬ ਗਿਆ ਹੋ ਗੱਬਰੂ ਦਿਲ ਦਾ ਚੂਰਾ ਚੂਰਾ ਹੋਇਆ ਬਿਰਹ ਤੜਫ ਵਿੱਚ ਤੜਪ ਕੇ ਹੋਨੇ ਖੰਜਰ ਹੱਥ ਵਿੱਚ ਚੁੱਕ ਲਿਆ ਪਹਿਲੋਂ ਨੇ ਬੱਕਰੀ ਵੱਡੀ ਵੱਡ ਤੇ ਤਾਰ ਫੇਰ ਰੁਖੋ ਜਾ ਕੇ ਜਿੰਨੂ ਪਿਆਰ ਨਾਲ ਸੀ ਲਾਇਆ ਕੀਤਾ ਵੱਡਾ ਸਿੰਜ ਸੰਜਾ ਕੇ ਰੁਖ ਦਾ ਉਸ ਕੁਮ ਉਸ ਬਣਾਇਆ ਬਣਾ ਕੇ ਕੀਤਾ ਵਾਜਾ ਤਿਆਰ ਬੱਕਰੀ ਦੀਆਂ ਉਸ ਲੈ ਕੇ ਅੰਦਰਾਂ ਉੱਤੇ ਚੜਾਈ ਤਾਰ ਵਾਜੇ ਦੀ ਜਿਉ ਤਾਰ ਉਸ ਛੇੜੀ ਸੁਰ ਕੇ ਆਸਾ ਨਿਕਲਿਆ ਧਰਮ ਗ੍ਰੰਥ ਦਾ ਸ਼ਬਦ ਜਿ ਹੋਵੇ ਹੋਵੇ ਜਿਉ ਕੋਈ ਸੁਰਗ ਕਲਾ اے ਮਹਿਬੂਬਾ ਹੋਏ ਨਾ ਬੁੱਢੀ ਹੈ ਉਦੋਂ ਤੋ ਦੇ ਕੋਲ ਕੁਮੁੱਜ ਤੇ ਖੰਜਰ ਧੋਖ ਜਾਣੇ ਵਸ ਹੀ ਨੇ ਜੇ ਦੇ ਕੋਲ ਪਿੰਡ ਸਦਾ ਹੀ ਤੰਦ ਚ ਕਿਰਿਆ ਉ ਤਾਂ ਛਟਾਨਾ ਉੱਤੇ ਕੁਮੁੱਜ ਤੇ ਖੰਜਰ ਲਟਕ ਰਹੇ ਨੇ ਨਾਲੋ ਨਾਲ ਹੀ ਉੱਥੇ